ईश्वर का द्वार, धर्म का द्वार, मोक्ष द्वार संकीर्ण है, सूक्ष्म है। ਜਿਹਨਾਂ ਨੂੰ ਪਦਾਰਥ ਚਾਹੀਦੇ ਨੇ, ਧਨ ਚਾਹੀਦਾ, ਸੰਪਦਾ ਚਾਹੀਦੀ ਹੈ, ਮਹਿਲ ਮਾੜੀਆਂ ਚਾਹੀਦੀਆਂ ਨੇ, ਉਹ ਫਿਰ ਗਣੇਸ਼ ਦੀ ਪੂਜਾ ਕਰਦੇ ਨੇ। ਮਹਾਰਾਸ਼ਟਰ ਔਰ ਕਿਸੇ ਹੱਦ ਤੱਕ ਥੋੜ੍ਹਾ ਜਿਹਾ ਆਂਧਰਾ, ਥੋੜ੍ਹਾ ਜਿਹਾ ਮੱਧ ਪ੍ਰਦੇਸ਼ ਅਤੇ ਥੋੜ੍ਹਾ ਜਿਹਾ ਕਰਨਾਟਕ ਅਤੇ ਪੂਰਾ ਮਹਾਰਾਸ਼ਟਰ, ਇੱਥੇ ਸਭ ਤੋਂ ਵੱਡਾ ਜਿਹੜਾ ਤਿਉਹਾਰ ਹੈ ਗਣੇਸ਼ ਚਤੁਰਥੀ, ਗਣੇਸ਼ ਦੀ ਪੂਜਾ। ਇੱਕ ਇੱਕ ਝਾਂਕੀ 'ਤੇ ਲੱਖਾਂ ਰੁਪਏ ਖਰਚ ਕਰਦੇ ਨੇ, ਗਣੇਸ਼ ਚਤੁਰਥੀ ਵਾਲੇ ਦਿਨ ਨਿਕਲਦੀਆਂ ਨੇ ਝਾਂਕੀਆਂ। ਜਿਹਨਾਂ ਨੂੰ ਸਿੱਧੀ ਚਾਹੀਦੀ ਹੈ, ਪ੍ਰਸਿੱਧੀ ਚਾਹੀਦੀ ਹੈ, ਧਨ ਚਾਹੀਦਾ, ਸੰਪਦਾ ਚਾਹੀਦੀ ਹੈ, ਗਣੇਸ਼ ਦੀ ਪੂਜਾ। ਜਿਹਨਾਂ ਨੂੰ ਗਿਆਨ ਚਾਹੀਦਾ, ਧਿਆਨ ਚਾਹੀਦਾ, ਫਿਲਸਫਾ ਚਾਹੀਦਾ, ਬੁੱਧੀ ਚਾਹੀਦੀ ਹੈ, ਸੁਰਸਤੀ ਦੀ ਪੂਜਾ। ਅਗਰ ਪਦਾਰਥ ਗਣੇਸ਼ ਤੋਂ ਮਿਲ ਸਕਦੇ ਨੇ ਤੇ ਗਿਆਨ ਸੁਰਸਤੀ ਤੋਂ ਮਿਲ ਸਕਦਾ, ਫਿਰ ਪਰਮਾਤਮਾ ਤੇ ਕੁਛ ਨਹੀਂ, ਇਹਨੂੰ ਪੂਜਣ ਦੀ ਲੋੜ ਕੀ ਹੈ? ਫਿਰ ਤੇ ਪਰਮਾਤਮਾ ਨੂੰ ਚੁੱਕ ਕੇ ਇੱਕ ਪਾਸੇ ਕਰੀਏ, ਫਿਰ ਪਰਮਾਤਮਾ ਨੂੰ ਐਸਾ ਕਿਉਂ ਆਖੀ? ਪਰਮਾਤਮਾ ਦੇ ਮੰਦਰ ਨੇ, ਗੁਰੂ ਨਾਨਕ ਦਾ ਜ਼ਮਾਨਾ ਆਇਆ, ਆਪ ਦੇ ਕੰਠ ਤੋਂ ਜਿਹੜਾ ਪਹਿਲਾ ਵਾਕ ਨਿਕਲਿਆ, ਇੱਕ ਇੱਕ ਉਹ ਸਿੱਧੀ ਦਾਤਾ, ਉਹ ਬੁੱਧੀ ਦਾਤਾ, ਉਹ ਇੱਕ, ਕੋਈ ਦੋ ਨਹੀਂ। ਉਸੇ ਤੋਂ ਉਤਪਤੀ ਹੋ ਰਹੀ ਹੈ, ਉਸੇ ਤੋਂ ਸਾਰੀ ਪਾਲਣਾ ਹੋ ਰਹੀ ਹੈ, ਔਰ ਨਿਰੀ ਉਤਪਤੀ ਤੇ ਪਾਲਣਾ ਹੀ ਨਹੀਂ, ਉਸੇ ਤੋਂ ਹੀ ਪਰਲੇ ਹੋ ਰਹੇ। ਉਸ ਇੱਕ ਤੋਂ ਬਿਨਾਂ ਦੂਜਾ ਤੀਜਾ ਨਹੀਂ, ਉਸ ਇੱਕ ਤੋਂ ਬਿਨਾਂ ਹੋਰ ਪੂਜਾ ਇੰਜ ਹੋਵੇਗੀ। ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਜਿਵੇਂ ਕੋਈ ਪਾਣੀ ਦਾ ਮੰਥਨ ਕਰੇ ਤੇ ਮੱਖਣ ਕੱਢਣਾ ਚਾਹੇ, ਚੇਰੀ ਕੀ ਸੇਵਾ ਕਰੇ ਮੱਖਣ ਨਹੀਂ ਨੀਚ, ਚੇਰੀ ਕੀ ਸੇਵਾ ਕਰੇ ਠਾਕਰ ਨਹੀਂ ਦੀਸੇ, ਪੋਖਰ ਨੀਰ ਵਿਰੋਲੀਏ ਮੱਖਣ ਨਹੀਂ ਨੀਸੇ। ਨੀਰ ਦਾ ਮੰਥਨ ਕਰਨ ਨਾਲ, ਪਾਣੀ ਦਾ ਮੰਥਨ ਕਰਨ ਨਾਲ ਮੱਖਣ ਨਹੀਂ ਨਿਕਲਦਾ। ਦੇਵੀ ਦੇਵਤਾਵਾਂ ਦੀ ਪੂਜਾ ਦੇ ਨਾਲ ਆਨੰਦ ਦੀ ਪ੍ਰਾਪਤੀ ਨਹੀਂ ਹੁੰਦੀ, ਮਨੁੱਖ ਧੱਕੇ ਹੀ ਖਾਏਗਾ, ਕਿਉਂਕਿ ਦੇਵੀ ਦੇਵਤੇ ਕ੍ਰਿਤ ਨੇ, ਕਰਤਾ ਨਹੀਂ। ਇਸ ਵਾਸਤੇ ਕੇਵਲ ਕਾਲ ਹੀ ਕਰਤਾਰ, ਗੁਰਬਾਣੀ ਸਾਨੂੰ ਕਹਿੰਦੀ ਹੈ ਕਰਤੇ ਦੀ ਪੂਜਾ ਕਰੋ, ਬਾਕੀ ਤੇ ਸਭ ਕ੍ਰਿਤ ਹੈ, ਕਰਤੇ ਨਾਲ ਜੁੜੋ। ਔਰ ਉਸੇ ਕਰਤੇ ਕਰਕੇ ਹੀ ਸਾਰਿਆਂ 'ਚ ਪ੍ਰਕਾਸ਼ ਹੈ। ਸਭ ਮੈਂ ਜੋਤ, ਜੋਤ ਹੈ ਸੋਏ, ਤਿਸਕੇ ਚਾਨਣ ਸਭ ਮੈਂ ਚਾਨਣ ਹੋਏ। ਤੋ ਉਹ ਇੱਕ ਹੈ, ਉਹ ਜੋ ਇੱਕ ਹੈ ਓਅੰਕਾਰ ਹੈ, ਉਹ ਜੋ ਇੱਕ ਹੈ ਸੱਤ ਹੈ, ਉਹ ਜੋ ਇੱਕ ਹੈ ਗੁਰੂ ਹੈ, ਔਰ ਉਹ ਜੋ ਇੱਕ ਹੈ ਪ੍ਰਸਾਦ ਹੈ, ਬਖਸ਼ਿਸ਼ ਹੈ, ਰਹਿਮਤ ਹੈ, ਕਿਰਪਾ ਹੈ, ਕਰੁਣਾਕਰ ਹੈ। ਹਾਂਜੀ, ਉਹ ਜੋ ਰਾਮ ਹੈ ਤੇ ਅੰਤਅੰਤ ਪਿਆਰਾ ਹੈ। ਫਿਰ ਗਜ਼ਬ ਦੀ ਗੱਲ, ਇਹ ਵਾਕ ਗੁਰੂ ਅਰਜਨ ਦੇਵ ਜੀ ਦਾ ਤੇ ਰਾਮ ਦੇ ਅਰਥ ਗੁਰੂ ਅਰਜਨ ਦੇਵ ਜੀ ਨੇ ਕੀਤੇ ਨੇ। ਮੈਂ ਅਰਥ ਤੁਹਾਡੇ ਸਾਹਮਣੇ ਰੱਖਦੇ ਹਾਂ ਜੋ ਰਾਮ ਦੇ ਅਰਥ ਗੁਰੂ ਅਰਜਨ ਦੇਵ ਜੀ ਨੇ ਕੀਤੇ। ਹਜ਼ਾਰਾਂ ਨਾਮ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸਭ ਈਸ਼ਵਰ ਵਾਚੀ ਨੇ। ਰਾਮ ਸ਼ਬਦ ਬੜਾ ਪ੍ਰਾਚੀਨ ਹੈ ਤੇ ਬੜਾ ਪ੍ਰਚਲਿਤ ਹੈ।
ਇਹਦੇ ਅਰਥ ਕਰਦੇ ਨੇ ਗੁਰੂ ਅਰਜਨ ਦੇਵ ਜੀ। ਤਾਂ ਮੈਂ ਗੁਰੂ ਅਰਜਨ ਦੇਵ ਜੀ ਦੇ ਅਰਥ ਤੁਹਾਡੇ ਸਾਹਮਣੇ ਰੱਖਾਂ ਪੰਕਤੀਆਂ। ਸ਼੍ਰੀ ਰਾਮ ਚੰਦ, ਇਹਨੂੰ ਕਹਿੰਦੇ ਨੇ ਸ਼੍ਰੀ ਰਾਮ ਚੰਦ। ਕਿਹਨੂੰ? ਸ਼੍ਰੀ ਰਾਮ ਚੰਦ ਜਹੇ ਰੂਪ ਨਾ ਰੇਖਿਆ, ਬਨਵਾਲੀ ਚੱਕਰ ਪਾਣ ਦਰਸ ਅਨੂਪਿਆ। ਜਿਹਦਾ ਕੋਈ ਰੰਗ ਨਹੀਂ, ਜਿਹਦਾ ਕੋਈ ਰੂਪ ਨਹੀਂ, ਜੋ ਬਨ ਬਨ ਦੇ ਉੱਤੇ ਕਣ ਕਣ ਵਿੱਚ ਰਮਿਆ ਹੋਇਆ, ਉਹਨੂੰ ਕਹਿੰਦੇ ਨੇ ਸ਼੍ਰੀ ਰਾਮ ਚੰਦ। ਸਾਡਾ ਦੇਸ਼ ਹੀ ਨਹੀਂ ਬਲਕਿ ਮਿਡਲ ਈਸਟ ਦੇ ਚ ਵੀ ਇਸਲਾਮ ਨੇ ਐਸਾ ਸਮਝਿਆ ਕਿ ਬੰਦੇ ਨੂੰ ਜਿਹੜੇ ਨਾਮ ਦਈਏ ਉਹ ਖੁਦਾਈ ਨਾਮ ਦਈਏ ਧਾਰਮਿਕ। ਤੁਸੀਂ ਆਪਣੇ ਨਾਮਾਂ ਦੇ ਅਰਥ ਕਰ ਲੈਣਾ, ਸਭ ਈਸ਼ਵਰ ਵਾਚੀ ਨੇ। ਹਰ ਨਾਮ ਦਾ ਸੰਬੰਧ ਈਸ਼ਵਰ ਨਾਲ ਹੋਵੇਗਾ। ਤੁਸੀਂ ਕਿਸੇ ਵੀ ਨਾਮ ਦਾ ਅਰਥ ਕਰ ਲਓ, ਜੈਸੇ ਕਹੀਏ ਪ੍ਰੇਮ ਸਿੰਘ ਤੋ ਪਰਮਾਤਮਾ ਪ੍ਰੇਮ ਹੈ, ਜੈਸੇ ਕਹੀਏ ਸੰਤੋਖ ਸਿੰਘ ਤੋ ਪਰਮਾਤਮਾ ਸਾਬਰ ਹੈ, ਸੰਤੋਖੀ ਹੈ, ਸੰਤੁਸ਼ਟ ਹੈ। ਜੈਸੇ ਕਹੀਏ ਨਿਰਵੈਰ ਸਿੰਘ, ਪਰਮਾਤਮਾ ਨਿਰਵੈਰ ਹੈ। ਜੈਸੇ ਕਹੀਏ ਪਵਿੱਤਰ ਸਿੰਘ, ਪ੍ਰਭੂ ਪਵਿੱਤਰ ਹੈ, ਈਸ਼ਵਰ ਪਵਿੱਤਰ ਹੈ। ਈਸ਼ਵਰੀ ਨਾਮ ਮਨੁੱਖ ਨੂੰ ਦਿੱਤੇ ਗਈ ਹੈ। ਜੈਸੇ ਕਹੀਏ ਪ੍ਰਕਾਸ਼ ਸਿੰਘ, ਪਰਮਾਤਮਾ ਪ੍ਰਕਾਸ਼ ਹੈ। ਸਾਰੇ ਨਾਮ ਧਾਰਮਿਕ ਨੇ। ਪ੍ਰਾਚੀਨ ਕਾਲ ਤੋਂ ਸਾਡੇ ਦੇਸ਼ ਵਿੱਚ ਹਿੰਦੂ, ਜੈਨੀ, ਬੋਧੀ, ਸਿੱਖ ਜੋ ਨਾਮ ਰੱਖਦੇ ਰਹੇ ਨੇ ਪਰਮਾਤਮਾ ਦੇ ਨੇ। ਇਸਲਾਮ ਵਿੱਚ ਵੀ ਐਸਾ ਹੈ, ਮੌਲਾ ਬਖਸ਼, ਖੁਦਾ ਬਖਸ਼, ਜ਼ਿਆਉਲ ਹੱਕ। ਹੱਕ ਕਹਿੰਦੇ ਨੇ ਸੱਚ ਨੂੰ, ਸੱਚ ਦੀ ਜ਼ਿਆਫਤ, ਸੱਚ ਦੀ ਬਖਸ਼ਿਸ਼, ਖੁਦਾ ਦੀ ਬਖਸ਼ਿਸ਼। ਸਾਰੇ ਨਾਮ ਖੁਦਾਈ ਨੇ ਇਸਲਾਮ ਦੇ, ਸਾਰੇ ਨਾਮ ਧਾਰਮਿਕ ਨੇ। ਤੇ ਹੁਣ ਇਹ ਜਿਹੜੇ ਧਾਰਮਿਕ ਨਾਮ ਜਿਨ੍ਹਾਂ ਜਿਨ੍ਹਾਂ ਦੇ ਹੋਣ, ਜਿਵੇਂ ਕਿਸੇ ਦਾ ਨਾਂ ਹੋਵੇ ਰਾਮ ਲਾਲ ਹੈ, ਤੇ ਇਹ ਰਾਮ ਦਾ ਲਾਲ, ਬਸ ਜਿੰਨੇ ਚਿਰ ਤੱਕ ਇਹਨੂੰ ਪਤਾ ਨਹੀਂ ਇਹ ਮਿੱਟੀ ਹੈ, ਜੇ ਪਤਾ ਚੱਲ ਜਾਏ ਰਾਮ ਦਾ ਲਾਲ, ਗੱਲ ਹੀ ਨਹੀਂ ਹੈ। ਪਤਾ ਚੱਲ ਜਾਏ ਤੇ ਰਾਮ ਦਾ ਲਾਲ, ਸਾਰੇ ਹੀ ਰਾਮ ਦੇ ਲਾਲ ਨੇ, ਈਸ਼ਵਰ ਦੇ ਲਾਲ ਨੇ। ਲੇਕਿਨ ਇਹ ਜਿਹੜੀ ਕਾਇਆ ਹੈ ਇਸਦੀ ਆਪਣੀ ਸੀਮਾ ਹੈ। ਕਿਸ ਰਾਮ ਦੇ ਲਾਲ ਜਿਹਦਾ ਕੋਈ ਜਨਮ ਨਹੀਂ, ਜਿਹਦਾ ਕੋਈ ਮਰਨ ਨਹੀਂ, ਔਰ ਜੋ ਵਿਆਪਕ ਹੈ। ਸ਼੍ਰੀ ਰਾਮ ਚੰਦ ਜਹੇ ਰੂਪ ਨਾ ਰੇਖਿਆ, ਬਨਵਾਲੀ ਚੱਕਰ ਪਾਣ ਦਰਸ ਅਨੂਪਿਆ। ਜਿਹਦਾ ਦਰਸ਼ਨ ਅਤਿ ਅਨੂਪਮ ਹੈ, ਜੋ ਬਣ ਬਣ ਵਿੱਚ ਰਮਿਆ, ਕਣ ਕਣ ਵਿੱਚ ਰਮਿਆ, ਉਹਨੂੰ ਕਹਿੰਦੇ ਨੇ ਸ਼੍ਰੀ ਰਾਮ। ਹੁਣ ਅਰਥ ਗੁਰੂ ਅਰਜਨ ਦੇਵ ਜੀ ਨੇ ਕਰ ਦਿੱਤੇ ਨੇ, ਬਾਕੀ ਫਿਜ਼ੂਲ ਦੀਆਂ ਟੱਕਰਾਂ ਮਾਰਨੀਆਂ ਨੇ ਤੇ ਕੋਈ ਮਾਰੇ ਤੇ, ਫਿਜ਼ੂਲ ਦੇ ਬਹਿਸ ਮੁਬਾਸੇ ਕਰਨੇ ਤੇ ਕਰੇ ਤੇ। ਸ਼੍ਰੀ ਰਾਮ ਚੰਦ ਜਿਤਨੇ ਵੀ ਨਾਮ ਆਏ ਨੇ, ਮਦਸੂਦਨ, ਮਾਧੋ, ਗੋਪਾਲ, ਗੋਰਖ, ਗੋਰਖ ਦੇ ਵੀ ਅਰਥ ਕੀਤੇ ਨੇ ਗੁਰੂ ਨਾਨਕ ਨੇ। ਗੋਰਖ ਸੋਈ ਜਿਨ ਗੋਏ ਉਠਾ ਲਈ, ਕਰਤੇ ਬਾਰ ਨ ਲਾਗੇ। ਗੋਰਖ, ਗੋ ਪ੍ਰਿਥਵੀ, ਰਖ ਜਿਹਨੇ ਪ੍ਰਿਥਵੀ ਨੂੰ ਧਾਰਨ ਕੀਤਾ ਉਹਨੂੰ ਕਹਿੰਦੇ ਨੇ ਗੋਰਖ। ਕਮਾਲ ਦੀ ਗੱਲ, ਅਰਥ ਨੇ। ਗੋਰਖ ਸੇ ਜਿਨ ਗੋਏ ਉਠਾ ਲਈ, ਜਿਸਨੇ ਸਾਰੇ ਗੋਏ ਨੂੰ, ਸੰਸਾਰ ਨੂੰ ਚੁੱਕਿਆ ਹੋਇਆ ਉਹਨੂੰ ਕਹਿੰਦੇ ਨੇ ਗੋਰਖ। ਨਾਮ ਸਾਰੇ ਈਸ਼ਵਰ ਦੇ ਨੇ, ਮਨੁੱਖਾਂ ਨੂੰ ਈਸ਼ਵਰੀ ਨਾਮ ਦਿੱਤੇ ਗਏ। ਅਸੀਂ ਤੇ ਕਹਿੰਦੇ ਹਾਂ ਅਜਾਮਲ ਨੇ ਆਪਣੇ ਪੁੱਤਰ ਦਾ ਨਾਂ, ਪਰਮਾਤਮਾ ਦਾ ਨਾਂ ਰੱਖਿਆ ਨਾਰਾਇਣ। ਸਾਰਿਆਂ ਦੇ ਨਾਮ ਧਾਰਮਿਕ ਨੇ। ਸਿੱਧਾ ਰੱਬ ਯਾਦ ਆਵੇ ਤੋ ਅਜਾਮਲ ਨੂੰ ਕਿਹਾ ਗਿਆ ਇਸ ਪੁੱਤਰ ਦਾ ਨਾਂ ਨਾਰਾਇਣ ਰੱਖ, ਨਾਰਾਇਣ। ਸਾਰੇ ਨਾਮ ਪਰਮਾਤਮਾ ਦੇ ਨੇ,
ਮਨੁੱਖਾਂ ਨੂੰ ਦਿੱਤੇ ਗਏ ਨੇ। ਕਿਉਂ? ਮਨੁੱਖ ਦੇ ਅੰਦਰ ਸੰਭਾਵਨਾ ਛੁਪੀ ਹੋਈ ਹੈ ਪਰਮਾਤਮਾ ਹੋਣ ਦੀ। ਇਸ ਬੂੰਦ ਦੇ ਅੰਦਰ ਸੰਭਾਵਨਾ ਛੁਪੀ ਹੋਈ ਹੈ ਸਾਗਰ ਹੋਣ, ਸਾਗਰ ਹੋਣ ਦੀ। ਉਹ ਜੋ ਪਿਆਰਾ ਰਾਮ ਹੈ ਗੁਰੂ ਦੁਆਰਾ ਮਿਲ ਗਿਆ, ਗੁਰੂ ਦੀ ਬਖਸ਼ਿਸ਼ ਦੁਆਰਾ ਮਿਲ ਗਿਆ। ਹੁਣ ਇਸ ਨੂੰ ਅੱਡ ਨਾ ਸਮਝਣਾ, ਗੁਰੂ ਦਾ ਮਿਲਣਾ ਰਾਮ ਦਾ ਮਿਲਣਾ ਹੈ, ਰਾਮ ਦਾ ਮਿਲਣਾ ਗੁਰੂ ਦਾ ਮਿਲਣਾ, ਅੱਡ ਨਾ ਸਮਝਣਾ। ਨਾਨਕ ਸੋਦੇ ਸਿਮਰਤ ਵੇਦ ਪਾਰ ਬ੍ਰਹਮ ਗੁਰ ਨਾਹੀ ਭੇਦ। ਗੁਰੂ ਦੇ ਅਰਥ ਜੇ ਦੁਆਰਾ ਰੋਸ਼ਨੀ ਹੋਈ ਤੇ ਪਰਮਾਤਮਾ ਦੇ ਅਰਥ ਰੋਸ਼ਨੀ, ਬਸ ਫਿਰ ਇਤਨਾ ਭੇਦ ਕਰਨਾ ਪੈਂਦਾ, ਗੁਰੂ ਦਰ ਹੈ ਪਰਮਾਤਮਾ ਘਰ ਹੈ। ਉਹ ਰੋਸ਼ਨੀ ਕਿਵੇਂ ਹੁੰਦੀ ਹੈ? ਸ਼ਬਦ ਤੋਂ ਹੁੰਦੀ ਹੈ, ਸ਼ਬਦ ਪ੍ਰਕਾਸ਼, ਸੁਰਤ ਸ਼ਬਦ ਨਾਲ ਜੁੜੀ, ਬਸ ਜੁੜਦਿਆਂ ਹੀ ਚਾਨਣਾ ਹੋ ਗਿਆ, ਪ੍ਰਕਾਸ਼ ਹੋ ਗਿਆ। ਦਰ ਤੇ ਪਹੁੰਚੇ, ਦਰ ਹੀ ਘਰ ਦੇ ਜੋ ਹੈ ਘਰ ਵਿੱਚ ਪ੍ਰਵੇਸ਼ ਕਰਾ ਦਿੰਦਾ, ਦਰ ਹੀ ਘਰ ਵਿੱਚ ਪ੍ਰਵੇਸ਼ ਕਰਾ ਦਿੰਦਾ। ਮੈਂ ਦੁਹਰਾਵਾਂ, ਪ੍ਰਕਾਸ਼ ਦੇ ਰੂਪ ਵਿੱਚ ਜੋ ਘਰ ਹੈ ਉਹੀ ਸ਼ਬਦ ਦੇ ਰੂਪ ਵਿੱਚ ਦਰ ਹੈ, ਔਰ ਜੋ ਸ਼ਬਦ ਦੇ ਰੂਪ ਵਿੱਚ ਦਰ ਹੈ ਉਹੀ ਪ੍ਰਕਾਸ਼ ਦੇ ਰੂਪ ਵਿੱਚ ਘਰ ਹੈ। ਤੋ ਪਹਿਲੇ ਤੇ ਦਰ ਤੇ ਆਉਣਾ ਪਏਗਾ, ਤੇ ਦਰ ਤੋਂ ਬਿਨਾਂ ਘਰ ਤੱਕ ਪਹੁੰਚਣਾ ਔਖਾ ਹੋਵੇਗਾ। ਤੋ ਦਰ ਨੂੰ ਛੋਟਾ ਕਿਵੇਂ ਕਹਿ ਦਈਏ? ਘਰ ਵੱਡਾ ਹੈ ਤੋ ਦਰ ਵੀ ਵੱਡਾ ਹੈ। ਆਮ ਕਹਾਵਤ ਹੈ, ਹਾਥੀ ਰੱਖਣ ਵਾਲਿਆਂ ਨਾਲ ਦੋਸਤੀ ਕਰਨੀ ਹੈ ਤੇ ਆਪਣੇ ਘਰ ਦੇ ਬੂਹੇ ਵੱਡੇ ਰੱਖ, ਕਹਿੰਦੇ ਨੇ। ਪਰਮਾਤਮਾ ਦਾ ਘਰ ਵੱਡਾ ਹੈ, ਉਹਦਾ ਦਰ ਵੱਡਾ ਹੈ। ਪਰ ਗਜ਼ਬ ਦੀ ਗੱਲ ਹੈ, ਐਸਾ ਦਰ ਹੈ ਕਦੀ ਬੰਦ ਹੀ ਨਹੀਂ ਹੁੰਦਾ, ਹੁੰਦਾ ਹੀ ਨਹੀਂ। ਜੈਨ ਦਰ ਆਵਤ ਜਾਤ ਹੋ ਹਟਕੇ ਨਾਹੀ ਕੋਏ, ਸੋ ਦਰ ਕੈਸਾ ਛੋੜੀਏ ਜੋ ਦਰ ਐਸਾ ਹੋਏ। ਸੰਸਾਰ ਵਿੱਚ ਜੈਸੇ ਜੈਸੇ ਕੋਈ ਸਮਰੱਥ ਆਉਂਦਾ ਹੈ, ਧਨਵਾਨ ਆਉਂਦਾ ਹੈ, ਸ਼ਕਤੀਸ਼ਾਲੀ ਆਉਂਦਾ ਹੈ, ਉਹਦੇ ਦਰਵਾਜ਼ੇ ਹਰ ਇੱਕ ਲਈ ਨਹੀਂ ਖੁੱਲਦੇ, ਬੰਦ ਹੁੰਦੇ ਜਾਂਦੇ, ਬੰਦ ਹੁੰਦੇ ਜਾਂਦੇ। ਕਿਸੇ ਕਿਸੇ ਲਈ ਖੁੱਲਦੇ ਨੇ, ਬਾਕੀਆਂ ਲਈ ਬੰਦ। ਬਹੁਤ ਸ਼ਕਤੀਸ਼ਾਲੀ ਹੋ ਗਏ ਤੇ ਦਰਵਾਜ਼ੇ ਤੋਂ ਬਾਹਰ ਪਹਿਰੇਦਾਰ, ਸਿਕਿਉਰਿਟੀ ਗਾਰਡ, ਹਰ ਇੱਕ ਨਹੀਂ ਜਾ ਸਕਦਾ। ਸਰਵ ਸ਼ਕਤੀਮਾਨ ਹੈ ਪਰਮਾਤਮਾ, ਦਰ ਖੁੱਲ੍ਹਾ। ਸਿਰਫ ਦਰ ਖੁੱਲ੍ਹਾ ਹੀ ਨਹੀਂ, ਹਰ ਇੱਕ ਲਈ ਖੁੱਲ੍ਹਾ, ਕਿਸੇ ਨੂੰ ਰੋਕ ਟੋਕ ਨਹੀਂ ਹੈ। ਕਿਸੇ ਵੀ ਹਾਲਤ ਦੇ ਤੇ ਕਿਸੇ ਵੀ ਜਗ੍ਹਾ ਤੇ ਮਨੁੱਖ ਸੁਰਤ ਨੂੰ ਸ਼ਬਦ ਨਾਲ ਜੋੜ ਸਕਦਾ ਹੈ, ਹਰ ਵਕਤ ਦਰ ਉਸਦਾ ਖੁੱਲ੍ਹਾ ਹੈ। ਕਬੀਰ ਤੇ ਇੰਜ ਕਹਿੰਦੇ ਨੇ, ਰਾਮ ਨਾਮ ਕੀ ਲੂਟ ਹੈ, ਲੂਟ ਸਕੇ ਤੋ ਲੂਟ। ਜਿਹੜਾ ਲੁੱਟੇ ਉਹਨੂੰ ਲੁਟੇਰਾ ਕਹਿੰਦੇ ਨੇ, ਜਿਹੜਾ ਧਨ ਲੁੱਟੇ ਲੁਟੇਰਾ ਹੈ, ਜਿਹੜਾ ਪਰਮ ਧਨ ਲੁੱਟੇ ਉਹਤੇ ਭਗਤ ਹੁੰਦਾ, ਉਹਤੇ ਸੰਤ ਹੁੰਦਾ, ਉਹਨੂੰ ਹੀ ਗੁਰਮੁਖ ਕਹਿੰਦੇ। ਜੋ ਧਨ ਲੁੱਟੇ ਤੇ ਹਥਕੜੀਆਂ ਵੀ ਪੈ ਸਕਦੀਆਂ, ਜੇਲ੍ਹ ਵੀ ਹੈ, ਪਰ ਜੋ ਰਾਮ ਨਾਮ ਦੀ ਲੁੱਟ ਮਚਾਇਆ ਔਰ ਲੁੱਟ ਕਰੇ, ਲੁਟੇਰਾ ਬਣੇ, ਜਨਮਾਂ ਜਨਮਾਂਤਰਾਂ ਦੀਆਂ ਬੇੜੀਆਂ ਟੁੱਟ ਜਾਂਦੀਆਂ ਨੇ, ਹੱਥਕੜੀਆਂ ਟੁੱਟ ਜਾਂਦੀਆਂ ਨੇ, ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ। ਇੱਕ ਧਨ ਲੁੱਟੇ ਤੇ ਹੱਥਕੜੀਆਂ ਨੇ, ਇੱਕ ਧਨ ਲੁੱਟੀਏ ਤੇ ਹੱਥਕੜੀਆਂ ਟੁੱਟਦੀਆਂ ਨੇ, ਆਜ਼ਾਦੀ ਮਿਲਦੀ ਹੈ, ਮੁਕਤੀ ਮਿਲਦੀ ਹੈ। ਪਰ ਜਿਸ ਧਨ ਦੇ ਲੁੱਟਣ ਨਾਲ ਹੱਥਕੜੀਆਂ ਨੇ, ਬੇੜੀਆਂ ਨੇ, ਹੋਰ ਮੁਸੀਬਤਾਂ ਨੇ, ਉਹ ਤੇ ਲੁਟੇਰੇ ਲੁੱਟਦੇ ਨੇ, ਲੁੱਟਦੇ ਨੇ, ਘੱਟ ਨਹੀਂ ਕਰਦੇ। ਲੇਕਿਨ ਜਿਸ ਦੇ ਲੁੱਟਦੇ ਬੇੜੀਆਂ ਟੁੱਟ ਜਾਂਦੀਆਂ ਨੇ, ਹੱਥਕੜੀਆਂ ਟੁੱਟ ਜਾਂਦੀਆਂ ਨੇ, ਮੋਕਸ਼ ਦੀ ਪ੍ਰਾਪਤੀ ਆਉਂਦੀ ਹੈ, ਮੁਕਤੀ ਦੀ ਪ੍ਰਾਪਤੀ ਆਉਂਦੀ ਹੈ, ਕੋਈ ਲੁੱਟਦਾ ਹੀ ਨਹੀਂ।